खुद नूं वड्डिया कर जांदा है, दरिया समुंदर विच आके मर जांदा है। खुद नूं वड्डिया कर जांदा है, दरिया समुंदर विच आके मर जांदा है। जागदियां ज़मीरां वाले आ ते धरनियां ते बैठे आ, बशर्मा दा तां नीवी पा के भी सर जांदा है। ਵੀ 32 ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਜਾਗਦੀ ਜ਼ਮੀਰਾਂ ਦੀ ਗੱਲ ਕੀਤੀ ਤਾਂ ਇੱਥੇ ਸਾਡੇ ਸਾਹਮਣੇ ਜਾਗਦੀ ਜ਼ਮੀਰਾਂ ਵਾਲੇ ਸਾਡੇ ਵੀਰ ਬੈਠੇ ਨੇ। ਔਰ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਸਮ ਕੈਨ ਸੀ ਇਜ਼ ਡਿਸੇਬਿਲਿਟੀ ਬਟ ਆਈ ਕੈਨ ਸੀ ਇਜ਼ ਅਬਿਲਿਟੀ। ਮੈਂ ਇਹਨਾਂ ਦੀ ਅਬਿਲਿਟੀ ਦੇਖ ਕੇ ਬਹੁਤ ਪ੍ਰਭਾਵਿਤ ਹੋਇਆ ਔਰ ਇੱਕ ਹੋਰ ਊਰਜਾ ਭਰੀ ਆ, ਮਨ ਪੂਰਾ ਉਤਸ਼ਾਹ ਆ ਬਾਈ ਜੀ ਨਾਲ ਗੱਲਬਾਤ ਕਰਨ ਲਈ। ਬਾਈ ਜੀ ਪਹਿਲਾਂ ਤਾਂ ਸਾਡੀ ਜਿਹੜੇ ਵਿਊਅਰਸ ਦੇਖ ਰਹੇ ਉਹਨਾਂ ਨੂੰ ਆਪਣਾ ਨਾਮ ਦੱਸ ਦਿਉ, ਆਪਣਾ ਏਰੀਆ ਦੱਸ ਦਿਉ ਜੀ। ਮੇਰਾ ਨਾਮ ਸੀਪਾ ਜੀ, ਪਿੰਡ ਪੱਕਾ, ਡਿਸਟ੍ਰਿਕਟ ਫਰੀਦਕੋਟ, ਹਲਕਾ ਕੋਟਕਪੂਰਾ। ਤੁਹਾਨੂੰ ਦੇਖ ਕੇ ਮੈਂ ਇੱਥੇ ਖੜਾ, ਮੈਂ ਮਹਿਸੂਸ ਕਰ ਸਕਦਾ ਕਿ ਮੈਨੂੰ ਊਰਜਾ ਮਿਲ ਰਹੀ ਆ, ਲੇਕਿਨ ਤੁਹਾਨੂੰ ਕਿਤੋਂ ਊਰਜਾ ਮਿਲੀ ਕਿ ਤੁਸੀਂ ਇੱਥੇ ਪਹੁੰਚਣਾ? ਦੇਖੋ ਜੀ, ਪਹਿਲੀ ਗੱਲ ਤਾਂ ਸਾਡੇ ਗੁਰੂਆਂ ਦੀ ਕਿਰਪਾ ਬਹੁਤ ਆ ਸਾਡੇ 'ਤੇ। ਬਾਕੀ ਤੁਸੀਂ ਦੇਖੋ ਵੀ ਸੰਘਰਸ਼ ਸਾਡਾ ਕਿੰਨੇ ਜਜ਼ਬੇ ਨਾਲ ਚੱਲ ਰਿਹਾ। ਜਦੋਂ ਮਤਲਬ ਹੈ ਨਾ, ਆਪਾਂ ਕੋਈ ਵੀ ਵੀਡੀਓ ਦੇਖਦੇ ਹਾਂ, ਹਰ ਇੱਕ ਬੰਦੇ ਦਾ ਮਤਲਬ ਇੱਕ ਜਨੂੰਨ ਹੈ ਨਾ ਚੜਿਆ ਹੋਇਆ ਹਰ ਇੱਕ ਪੰਜਾਬੀ ਨੂੰ ਵੀ ਯਾਰ ਆਪਾਂ ਉਸ ਸੰਘਰਸ਼ ਦਾ ਹਿੱਸਾ ਬਣੀਏ, ਹੈ ਨਾ। ਬਾਕੀ ਕੋਈ ਇਹ ਪਹਿਲਾ ਸੰਘਰਸ਼ ਨਹੀਂ, ਅਸੀਂ ਜਿੰਨੇ ਵੀ ਸੰਘਰਸ਼ ਹੁੰਦੇ ਸਾਰਿਆਂ ਦਾ ਹਿੱਸਾ ਬਣਦੇ ਰਹਿੰਦੇ ਹਾਂ, ਇਹਦੇ 'ਚ ਵੀ ਆਪਦਾ ਬਣਦਾ ਯੋਗਦਾਨ ਪਾਉਣਾ ਹੈ। ਸਾਰਿਆਂ ਨੂੰ ਮਰਨ ਦਾ ਚੌ ਆ, ਸਾਰੇ ਕਹਿੰਦੇ ਮੋਹਰੇ ਇੱਕ ਡਾ ਦਿਆਂਗੇ, ਗੋਲੀਆਂ ਖਾਵਾਂਗੇ, ਬਿਛਾਰਾ ਮਾਰੋ, ਜੋ ਮਰਜ਼ੀ ਕਰੋ। ਬਿਲਕੁਲ ਬਿਲਕੁਲ, ਪਰ ਕਿਤੇ ਵੀ ਐਂ ਬਿਛਾਰਾ ਜੀ। ਅੱਛਾ, ਬਿਲਕੁਲ। ਤੁਸੀਂ ਕਿੰਨੀ ਤਰੀਕ ਨੂੰ ਇੱਥੇ ਪਹੁੰਚੇ ਹੋ ਜੀ? ਨਹੀਂ, ਅਸੀਂ ਤਾਂ ਰਾਤੀ ਪਹੁੰਚੇ ਜੀ। ਠੀਕ ਹੈ ਜੀ, ਹਾਂ ਬਿਲਕੁਲ। ਹਾਂ, ਪਰ ਜਦੋਂ ਜੇ ਸਾਡੇ ਇਕੱਲੇ ਇਕੱਲੇ ਕਿਸੇ ਵੀਰ ਦੇ ਵੱਜੋ, ਮਹਿਸੂਸ ਕਰ ਸਕਦੇ ਕਿ ਸਾਡੇ ਵੱਜੀ ਆ, ਸਾਰੇ ਸਾਰੀਆਂ ਹੱਦਾਂ ਪਾਰ ਕਰਕੇ ਆਏ ਨੇ। ਹਾਂ, ਜਦੋਂ ਕਿਸੇ ਬਜ਼ੁਰਗ ਦੇ ਡਾਂਗ ਵੱਜਦੇ ਹੋ, ਕਿਤੇ ਨਾ ਕਿਤੇ ਸਾਨੂੰ ਮਹਿਸੂਸ ਹੁੰਦੀ ਕਿ ਸਾਡੇ ਵੱਜੀ ਆ। ਬਿਲਕੁਲ ਬਿਲਕੁਲ ਜੀ, ਇੰਨਾ ਧੱਕਾ ਨਹੀਂ ਚੱਲਦਾ ਹੁੰਦਾ। ਬਾਕੀ ਇਹ ਪੰਜਾਬ ਆ, ਸਾਡੇ ਨਾਲ ਤਾਂ ਫਿਰ ਬਿਲਕੁਲ ਹੀ ਨਹੀਂ ਨਾ। ਹਾਂ, ਧੱਕਾ ਵੀ ਚਲੋ ਕੋਈ ਲਿਮਿਟ ਦਾ ਹੁੰਦਾ। ਬਿਲਕੁਲ ਜੀ ਬਿਲਕੁਲ। ਤੁਸੀਂ ਜਿਹੜੇ ਕੁਛ ਘਰ ਬਹਿ ਕੇ ਦੇਖ ਰਹੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਦੇਖੋ ਜੀ, ਅਸੀਂ ਤਾਂ ਇਹੀ ਸੁਨੇਹਾ ਦੇਣੇ ਵੀ ਜਿਹੜੇ ਹਜੇ ਵੀ ਘਰਾਂ 'ਚ ਬੈਠੇ ਹਾਂ, ਵੱਧ ਤੋਂ ਵੱਧ ਹੈ ਨਾ, ਅਤੇ ਵੀ ਇਸ ਸੰਘਰਸ਼ ਦਾ ਹਿੱਸਾ ਬਣੋ। ਬਾਕੀ ਪਿੱਛੇ ਕਾਫਲੇ ਹੋਰ ਵੀ ਬਹੁਤ ਆ ਰਹੇ ਨੇ, ਬਹੁਤ ਆ ਰਹੇ ਨੇ। ਅੱਛਾ, ਮੈਨੂੰ ਇੱਕ ਇੱਕ ਚੀਜ਼ ਮੈਂ ਹੋਰ ਜਾਣਨ ਲਈ ਚਾਹੁੰਦਾ ਕਿ ਕਿਉਂਕਿ ਕੁਝ ਜਿਹੜੀ ਤੁਹਾਡੇ ਅੰਦਰ ਜਿਹੜੀ ਫਿਜ਼ੀਕਲ ਕਲਾਈਮੇਟਿਸ ਹੋਣ ਕਰਕੇ ਜਾਂ ਚਲੋ ਕੁਦਰਤੀ ਹੋ ਸਕਦਾ, ਪਰ ਇੱਥੇ ਤੁਹਾਨੂੰ ਜਿਹੜਾ ਨਾਲ ਲੈ ਕੇ ਆਏ ਨੇ ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਆਹ ਮੇਰੇ ਚਾਚਾ ਜੀ ਨੇ ਅਤੇ ਬਾਕੀ ਆ ਮੇਰੇ ਮਿੱਤਰ ਨੇ ਸਾਰੇ, ਹੈ ਨਾ, ਇਹਨਾਂ ਦੇ ਸਹਿਯੋਗ ਨਾਲ ਵੀ ਮੈਂ ਇਸ ਸੰਘਰਸ਼ ਦਾ ਹਿੱਸਾ ਬਣਿਆ ਨਾ। ਬਹੁਤ ਜ਼ਿਆਦਾ, ਪਰ ਹਰ ਬੰਦਾ ਇਤਿਹਾਸ ਦਾ ਹਿੱਸਾ ਬਣਨਾ ਚਾਹੁੰਦਾ? ਬਿਲਕੁਲ ਬਿਲਕੁਲ ਜੀ, ਬਹੁਤ ਵੱਡਾ ਇਤਿਹਾਸ ਆ, ਪੂਰੀ ਦੁਨੀਆ ਦੇ ਵਿੱਚ ਗੱਲ ਹੋ ਰਹੀ ਹੈ ਸੰਘਰਸ਼ ਦੀ। ਤੁਸੀਂ ਦੇਖੋ, ਪੰਜਾਬ ਭੰਗੜੇ ਪਾਉਂਦਾ ਆਇਆ ਅਤੇ ਇੱਥੋਂ ਭੰਗੜੇ ਪਾਉਂਦੇ ਜਾਏਗਾ, ਔਰ ਇੱਦਾਂ ਦੀ ਕੌਮ ਕਿਤੇ ਵੀ ਨਹੀਂ ਕਿ ਜਿਹਨਾਂ ਨੂੰ ਪਤਾ ਹੋਵੇ ਮੋਹਰੇ ਡਾਂਗਾ ਵੱਜਣੇ ਔਰ ਭੰਗੜੇ ਪਾਉਂਦੇ ਜਾਣ। ਬਿਲਕੁਲ ਨਹੀਂ, ਤੁਸੀਂ ਦੇਖੋ ਜੀ, ਗੁਰੂ ਕੇ ਲੰਗਰ ਚੱਲ ਰਹੇ, ਕਿਸੇ ਚੀਜ਼ ਦੀ ਪਰਵਾਹ ਨਹੀਂ, ਤੁਸੀਂ ਹੋਰ ਕਿਤੇ ਦਿਖਾ ਦਿਓ ਇਹ ਚੀਜ਼। ਬਾਕੀ ਸਾਡੇ ਉਹ ਡਾਂਗਾ ਮਾਰਦੇ, ਅਸੀਂ ਫਿਰ ਉਹਨਾਂ ਨੂੰ ਵੀ ਛਕਾਉਣੇ ਆ। ਹਾਂ, ਠੀਕ ਹੈ ਨਾ, ਉਹਨਾਂ ਨੂੰ ਵੀ ਜਿਹੜੇ ਸਾਡੇ ਬਜ਼ੁਰਗ ਆ, ਮੈਂ ਸੁਣਿਆ ਕਹਿੰਦੇ ਕਾਕਾ ਡਾਂਗ ਬਾਅਦ 'ਚ ਫਿਰ ਲਈ, ਪਹਿਲਾਂ ਜਾਂ ਰੋਟੀ ਖਾ ਲਾ ਭੁੱਖਾ ਹੋਣਾ। ਹਾਂ, ਪਹਿਲਾਂ ਪ੍ਰਸ਼ਾਦਾ ਛੱਕ ਜਾਵੇ। ਹਾਂਜੀ ਜੀ, ਮੈਨੂੰ ਮੈਂ ਇੱਧਰ ਵੀਰ ਜੀ ਨਾਲ ਵੀ ਗੱਲ ਕਰਨਾ ਚਾਹੂੰਗਾ। ਇਹਨਾਂ ਨੇ ਜਦ ਤੁਹਾਡੇ ਵੱਲ ਇਸ਼ਾਰਾ ਕੀਤਾ ਕਿ ਮੇਰਾ ਯਾਰ ਹੋਣੀ ਮੈਨੂੰ ਲੈ ਕੇ ਆਏ, ਮੇਰੇ ਚਾਚੇ ਲੈ ਕੇ ਆਏ, ਪਹਿਲਾਂ ਤਾਂ ਮੈਂ ਤੁਹਾਡਾ ਵੀ ਸਤਿਕਾਰ ਕਰਨਾ ਬਣਦਾ, ਮੈਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਵੀਰ ਨੂੰ ਇੱਥੇ ਲੈ ਕੇ ਆਇਓ। ਅਸੀਂ ਨਹੀਂ ਲੈ ਕੇ ਆਏ, ਸਾਨੂੰ ਇਹ ਲੈ ਕੇ ਆਇਆ, ਇਹਦੇ ਜਜ਼ਬੇ ਨਾਲ ਹੀ ਅਸੀਂ ਤੁਰੇ ਫਿਰਦੇ ਹਾਂ, ਕਿਉਂਕਿ ਜੇ ਇਹ ਜਾ ਸਕਦਾ ਤਾਂ ਸਾਨੂੰ ਕੀ ਹੋਇਆ। ਸਹੀ ਹੈ ਨਾ, ਸਾਰੇ ਜਿੰਨੇ ਵੀਰ ਬੈਠੇ ਆ ਘਰਾਂ 'ਚ ਬੈਠੇ ਆ, ਜਿਹਨੇ ਜਿਹੜੇ ਅੰਗ ਪੈਰ ਸਹੀ ਸਲਾਮਤ ਆ ਤੁਰਦੇ ਆ, ਉਹ ਅਜੇ ਵੀ ਘਰੇ ਬੈਠੇ ਕਈ, ਠੀਕ ਆ। ਚਲੋ ਕੋਈ ਮਜਬੂਰੀਆਂ ਚੱਲਦੀਆਂ ਰਹਿਣੀਆਂ, ਦੋ ਦਿਨ ਕੱਢੋ, ਦੋ ਦਿਨ ਤਾਂ ਹਿੱਸਾ ਬਣੋ ਨਾ, ਕਿਉਂਕਿ ਟਰਨ ਵਾਈਜ਼ ਟਰਨ ਸਾਰੇ ਇੱਧਰੋਂ ਮੁੜੀ ਜਾਣ, ਆਈ ਜਾਣ, ਮੁੜੀ ਜਾਣ, ਸਰਕਲ ਘੁੰਮਣਾ ਚਾਹੀਦਾ, ਜ਼ਰੂਰੀ ਆ। ਰਸ਼ ਇੱਥੇ ਦਿਖਾਉਣਾ ਜ਼ਰੂਰੀ ਆ ਵੀ ਹਾਂ ਵੀ ਦਿੱਲੀ ਤੇਰੀ ਹਿੱਕ 'ਤੇ ਚੜ੍ਹ ਕੇ ਅੱਜ ਨੱਚਦੇ ਪਿਆ ਪੰਜਾਬ, ਅੱਜ ਤੇਰੀ ਹਿੱਕ 'ਤੇ ਚੜ੍ਹ ਕੇ ਆਇਆ ਪੰਜਾਬ, ਪਹਿਲਾਂ ਵੀ ਜਿੱਤੀ ਆ ਦਿੱਲੀ 18 ਵਾਰੀ, ਹੁਣ 19 ਵਾਰੀ ਫਿਰ ਜਿੱਤ ਕੇ ਜਾਣੀ ਆ। ਔਰ 19 ਦਾ ਹੀ ਫਰਕ ਰਹਿ ਗਿਆ ਹੁਣ? ਬਿਲਕੁਲ, ਕੋਈ ਚੱਕਰ ਨਹੀਂ, ਜਿੰਨਾ ਚਿਰ ਖੜੇ ਆ। ਇੱਕ ਪਰਸਨਲ ਜਿਹਾ ਸਵਾਲ, ਵੈਸੇ ਹੀ ਯਾਰ ਨੂੰ ਇੱਥੇ ਤੱਕ ਲੈ ਕੇ ਹੋਏ, ਕਿਤੇ ਭੀੜ ਭਾਈ ਹੱਥ ਤਾਂ ਨਹੀਂ ਛੱਡੂਗੇ? ਇਹ ਸਵਾਲ ਕਦੇ ਪੈਦਾ ਹੀ ਨਹੀਂ ਹੁੰਦਾ, ਮਤਲਬ ਹੀ ਨਹੀਂ ਵੀ ਇਹ ਸਵਾਲ ਸਾਡੇ ਤੋਂ ਕੋਈ ਖੜਾ ਕਰ ਜੇ, ਇਹਦੀ ਗੱਲ ਨਹੀਂ। ਚਾਹੇ ਕੋਈ ਵੀ ਸਾਨੂੰ ਦੱਸ ਜੇ ਨਾ, ਕਿਤੇ ਐਕਸੀਡੈਂਟ ਹੋਇਆ ਵੀ ਦੱਸ ਜੇ, ਅਸੀਂ ਉਹਦੇ ਗੱਡੀ ਰੋਕ ਕੇ ਪਹਿਲਾਂ ਉਹਨੂੰ ਚੱਕਦੇ ਹਾਂ, ਅਸੀਂ ਅੱਗੇ ਨਹੀਂ ਵੱਧਦੇ। ਤੁਹਾਨੂੰ ਇਹ ਜਜ਼ਬਾ ਦੱਸਦੇ ਹਾਂ ਜੀ, ਜੇ ਇੱਧਰੋਂ ਕੋਈ ਗੜਬੜੀ ਕਰਦੇ ਹੈ ਨਾ, ਇੱਥੇ ਖੜਾਂਗੇ, ਆਏ ਨਹੀਂ ਵੀ ਇੱਧਰ ਨੂੰ ਜਾਵਾਂਗੇ। ਵੀਰ ਜੀ, ਰੀਅਲੀ ਸੱਚੇ ਦਿਲੋਂ ਤੁਹਾਡੇ 'ਤੇ ਮਾਣ ਹੈ, ਔਰ ਮੈਂ ਤੁਹਾਨੂੰ ਸਲੂਟ ਕਰਦਾ ਕਿ ਗੱਲਾਂ ਕਰਨੀਆਂ ਬਹੁਤ ਸਖੱਲੀਆਂ ਆ, ਲੇਕਿਨ ਇੱਥੇ ਹੁਣ ਆਪਣੇ ਆਪ 'ਚ ਇੱਕ ਵੱਡੀ ਪ੍ਰਾਪਤੀ ਹੈ। ਮੈਂ ਚਾਚਾ ਜੀ ਨਾਲ ਵੀ ਗੱਲ ਕਰੂੰਗਾ, ਕਿਉਂਕਿ ਔਰ ਤੁਹਾਡਾ ਬਹੁਤ ਸਤਿਕਾਰ ਹੈ ਜੀ, ਤੁਹਾਡਾ ਮਾਣ ਆ ਕਿ ਤੁਸੀਂ ਯਾਰੀ ਨਿਭਾ ਰਹੇ ਹੋ। ਚਾਚਾ ਜੀ, ਤੁਸੀਂ ਕੀ ਕਹਿਣਾ? ਅਸੀਂ ਤਾਂ ਜੀ ਕਣਕਾਂ ਨੂੰ ਪਾਣੀ ਪੂਣੀ ਲਾ ਕੇ ਆਏ ਹਾਂ, ਉਦੋਂ ਜਾਵਾਂਗੇ ਜਦੋਂ ਮੋਦੀ ਮੰਨ ਗਿਆ, ਜਦੋਂ ਮੋਦੀ ਹਾਂ ਵੀ ਠੀਕ ਆ ਮੰਨ ਗਏ, ਚਲੋ ਭਾਈ ਆਸਾ ਹੱਸਦੇ ਜਾਓ। ਕੱਲ੍ਹ ਵੀ ਜਿਹੜਾ ਇਹਨਾਂ ਨੇ ਜਿਹੜੀ ਮੀਟਿੰਗ ਛੱਡ ਕੇ ਗ੍ਰਹਿ ਮੰਤਰੀ ਨੇ, ਉਹ ਆਪ ਉੱਥੇ ਪਹੁੰਚੇ ਨਹੀਂ, ਵੈਸੇ ਕਹਿ ਜਾਂਦੇ ਸੀ ਕਿਸਾਨਾਂ ਦੇ ਨਾਲ ਹੱਲੇ ਵੀ ਟਿਊਸ਼ਨ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਆ। ਤਿੰਨ ਵਾਰੀ ਲਾਰਾ ਲਾਪਾ ਲਾਈ ਆਉਂਦੇ, ਹੁਣ ਸਵੇਰੇ ਭਾਅ ਲੱਗੂ ਕੀ ਬੋਲਦੇ।
फिर जी संघर्ष इस तरह जारी रहेगा। जेडे मैं जेडे मतलब कि पंजाब के किसान हजे थोड़े जे कम कारां च बिजी आ, ये संघर्ष नूं होर तिखा करनगे जी। साढ़े कोल संघर्ष जिहड़ा शांतमई संघर्ष तो करन तो इलावा दिल्ली तिकर सेंटर तिकर गूंज आपकी आवाज़ पहुँचाउण तो इलावा होर कोई जरिया ही नहीं। वो तो गूंगी बोली बैठी है जी, मोदी तो बिल्कुल ही गूंगा बोला बैठा, वो तो कोई कुछ कहते कन्ना ते जूणे मूँह खाई जाता अखा शरमाई जाता बिल्कुल बिल्कुल वो पर जवाक है नहीं, नहीं पता भी जवाक देना सू पता भी बच्चे जिमें आपकी आपकी है उ गल भी आपकी है नहीं किसी की रह नहीं देनी, पर नहीं पता भी हमें भज के किसी की रह भी हूँ ये नहीं पता भी जो हम जो उन्हें मत्था लाया ना इस बारी पंजाब किसानों ना लाया, हिंदुस्तान के किसान ना लाया, भारत के किसान ना लाया, इस बारी उन्हों शांत शांतमई तरीके सौन नहीं देंगे गए, वो सुख की नींद नहीं सौ सकते। मैं कैमरामैन कहूँगा पिछले तुम स्टेज भी दिखा दो, आप स्टेज के बिल्कुल बिहाइंड द स्टेज है, बैक स्टेज कह सकते साढ़े ना हरियाणवी शोरे भी मौजूद ने। भाई जी पहला तो असं शुक्रिया करते जो मोटे ना मोटा ला के खड़े हो और खट्टर साहब नहीं पर हले तक मन दे के हरियाणे च कोई गया नहीं, हरियाणे से बहुत ज्यादा इकट्ठा है वो, असं देख लिया असं कल घट्टो घट्ट 100 बंदे नूं 100 ट्रालियां वाले नूं मिले हैं, उन्होंने बंदे की संख्या आप ही मल्टीप्लाई कर लो, लेकिन खट्टर साहब नहीं मन रहे। नहीं मन जाएंगे, और ज्यादा होगा जब मन जाएंगे। यार ये बताओ तो ये किसानी है और क्या, जो इनके खिलाफ जो बिल है वो कह रहे हैं भी हम हमारा ठीक कर दो, पता नहीं वो क्यों नहीं मन रहे, दुनिया का वो पता नहीं नुकसान करवाना चाहते हैं, वैसे चलाना चाहते हैं इसको, ये अभी लग तो शांतिपूर्ण चल रहा धरना। अच्छा आप बताना एक बात कि आप सियासत के कारण आए हो कि प्यार के कारण आए हो? प्यार के कारण।40 50 साल बाणिया का व्यापार वेख्या पंजाब वालिया ने, हुण सरकारी व्यापार दे विच असीं सौखे आ, बिहार का 20 किलियां का आदमी साढ़े झोना 2.5 किलो वाले को आके नौकरी करता नहीं, 20 किलियां साढ़ी आठ तो नौकरी करता नहीं गा, झोना छान का इन्हें 2006 च तोड़िया कानून बिहार च की होया, आ यूपी का 13,000 करोड़ का झोना वो पंजाब च विकंडिया क्यों नहीं? असं आए कि सानू कोई धक्के ना कर सकता, असं किसी धक्के क्लीयर कर रहे हैं जी, मैनू पता जी खुद अपने खर्चे से सारा सौदा अपने खर्चे लगा के आते हैं यहाँ पर, कौन किसी को नहीं लाता यहाँ पर। जानते मैं बड़े नौजवान मिले जो हरियाणे तो आए हैं, उन्होंने कहा कि असं डट के नाले जे गोली पंजाब से चलू कि पहला हरियाणा अपने सीने ते लोगों ने चलेगी, पंजाब हमारा बड़ा परा है, पहले हरियाणा खाएगा फिर पंजाब। ये बहुत बड़ी गल है, बहुत अहम जी गल है कि हरियाणा ने सीधा ही कहता कि बड़ा परा नहीं तो केवल इदा लड़ाई होती मैं बड़ा जा तू बड़ा, उसके विच चक्कर च रहिंदे कि मैं बड़ा साबित करना। पंजाब हमारा बड़ा परा है, हरियाणा छोटा परा, पहले गोली हरियाणा खाएगा फिर पंजाब खाएगा, पहले हमारा है। बहुत वधिया गल है, एक लास्ट गल का जवाब दियो, सन्नी देओल वैसे तो खड़े आ नहीं, हुण पता लगे कि मनाली छुट्टियां मना गए सी, कोरोना हो गया शायद, कौन सनी देओल तो वैसे जाएंगे, उनको वैसे बना दिया, क्या कर दिया उन्होंने वहां पर अमृतसर में वैसे बनाने के, तो अब चाहिए अभी यहाँ पर खड़ा होगा जो आके वो किसानों के हक में। तो थोड़ी ना खबर पढ़ रहा, कहते सनी देओल धरनिया तो आए नहीं पर मनाली घूम गए थे, उत्थे जाके उन्होंने कोरोना हो गया शायद। भाई साढ़े पारा का लीडर मरे आ यार, ਸਾਡੇ ਪਾਦਾ ਲੀਡਰ ਮਰੇ ਆ, ਇੱਥੇ ਖੜਨਾ ਚਾਹੀਦਾ ਸੀ ਆ ਕੇ, ਕੋਈ ਨਹੀਂ ਖੜਾ, ਵੋਟਾਂ ਵੇਰੇ ਇਹੀ ਹੱਥ ਜੋੜਦੇ ਫਿਰਦੇ। ਤਾਰਾ ਸਿੰਘ ਦੀ ਲੋੜ ਤਾਂ ਹੁਣ ਜ਼ਿਆਦਾ ਇੱਥੇ ਨਾ ਨਲਕਾ ਪੱਟਣ ਦੀ ਜ਼ਰੂਰਤ, ਇੱਥੇ ਆ ਜ਼ਿਆਦਾ ਹੁਣ। ਉਹ ਇਹ ਕੰਜਰ ਫਿਲਮਾਂ ਦਾ ਕੀ ਸੀਮਤ ਰਹਿੰਦੇ ਆ ਬਾਈ, ਜਿੰਨੇ ਸਿੰਗਰ ਆ ਜਿਹੜੇ ਇੱਥੇ ਖੜੇ ਆ ਉਹਨਾਂ ਦਾ ਸਤਿਕਾਰ ਕਰਦੇ ਆ, ਜਿਹੜੇ ਆਪਦੀ ਪਬਲਿਸਿਟੀ ਵਾਸਤੇ ਆਉਂਦੇ ਆ ਉਹਨਾਂ ਨੂੰ ਲਾਹਨਤਾਂ, ਹਾਂ ਜਿਹੜੇ ਆਉਂਦੇ ਫੋਟੋਆਂ ਖਿੱਚ ਕੇ ਚਲੇ ਉਹ ਵੇਖੋ ਜੀ, ਲਾਹਨਤਾਂ ਲੱਖ ਲਾਹਨਤਾਂ ਇਹੋ ਜਿਹੇ ਲੀਡਰਾਂ ਨੂੰ, ਇਹੋ ਜਿਹੇ ਫਿਲਮੀ ਹੀਰੋਆਂ ਨੂੰ, ਮਤਲਬ ਫਿਲਮਾਂ ਦੇ ਵਿੱਚ ਤੇ ਗੱਲਾਂ ਇੱਦਾਂ ਕਰਦੇ ਕਿ ਇਹਨਾਂ ਨੇ ਦੇਸ਼ ਸਾਰਾ ਮੂਹਰੇ ਲਾ
ਲਿਆ ਦੇਣਾ ਜਦੋਂ ਆ ਗਿਆ ਸੱਤਾ ਦੇ। ਪਰ ਜਦੋਂ ਇਹ ਸਿੱਖਾਂ ਦੇ ਕਿਰਦਾਰ ਤੇ ਕਿੰਨੀਆਂ ਫਿਲਮਾਂ ਬਣਾਈਆਂ ਇਹਨਾਂ ਨੇ, ਸੰਜੇ ਦੱਤ ਹੋ ਗਿਆ, ਕਰੋੜਾਂ ਰੁਪਏ ਕਮਾ ਲਏ, ਅਜੇ ਦੇਵਗਨ, ਅਕਸ਼ੇ ਕੁਮਾਰ ਹੋ ਗਿਆ, ਠੀਕ ਆ, ਅਕਸ਼ੇ ਕੁਮਾਰ ਨੇ ਫਿਲਮ ਬਣਾਈ ਸਿੰਘ ਇਜ਼ ਕਿੰਗ, ਸਿੰਘ ਇਜ਼ ਕਿੰਗ, ਠੀਕ ਆ, ਤੇ ਸਾਰਾ ਸੜੀ ਵੀ ਬਣਾਈ ਸੀ ਨਾ ਉਹਨੇ ਫਿਲਮ। ਇੱਥੇ ਹੁਣ ਕੌਣ ਬੈਠਾ? ਕੋਈ ਵੀ ਨਹੀਂ, ਸਿਰਫ ਅੰਨਦਾਤਾ ਕਿਸਾਨ ਬੈਠੇ। ਅਕਸ਼ੇ ਕੁਮਾਰ ਕੋ ਇੰਨਾ ਟਾਈਮ ਜ਼ਰੂਰ ਹੈਗਾ ਕਿ ਪਹਿਲਾਂ ਸਾਰੀ ਦੁਨੀਆ ਨੂੰ ਇਹ ਕਹਿੰਦਾ ਰਿਹਾ ਮੈਂ ਐਕਸਰਸਾਈਜ਼ ਕੀਤੀ ਆ, ਬਾਅਦ 'ਚ ਕਹਿੰਦਾ ਮੈਂ ਗਊ ਮੂਤਰ ਕਰਕੇ ਇੰਨਾ ਸਰੀਰ ਬਣਾਇਆ। ਉਹ ਇਹਨਾਂ ਨੇ ਮੂਤੀ ਪੀਪੀ ਸਰੀਰ ਬਣਾਏ ਆ, ਮੂਤ ਪੀਪੀ ਮਿੱਟੀ ਹੋਣਾ ਇਹਨਾਂ ਨੇ ਯਾਰ। ਜਿੱਦਾਂ ਇਹ ਪੈਸੇ ਦੇ ਕੇ ਦੋ ਕਰਵਾਈ ਜਾਂਦੇ, ਸਿਰਫ ਪਾਰਟੀਆਂ ਕਰਵਾਈ ਜਾਂਦੀਆਂ ਵਾ, ਉੱਦਾਂ ਇਹ ਮੂਤ ਵੀ ਪੀ ਲੈਣਾ, ਸਭ ਕੁਝ ਖਾ ਲੈਣਾ ਇਹਨਾਂ ਨੇ। ਪਰ ਇਹਨਾਂ ਨੇ ਕੋਈ ਪਰਸਨਲੀ ਕੰਮ, ਕੋਈ ਭਲੇ ਦਾ ਲੋਕਾਂ ਦੇ ਕੰਮ ਨਹੀਂ ਕਰਨਾ, ਸਿਰਫ ਪੈਸੇ ਲਈ ਕੰਮ ਕਰਨਾ। ਜਿੱਥੇ ਪੈਸਾ ਉੱਥੇ ਸਭ ਕੁਝ। ਉਹਨਾਂ ਨੂੰ ਇਹ ਵੀ ਦੱਸਣ ਦੇ ਪੈਸੇ ਮਿਲਦੇ ਵੀ ਅਸੀਂ ਮੂਤ ਪੀਂਦੇ ਆ, ਠੀਕ ਆ, ਉਹਨਾਂ ਨੂੰ ਉਹ ਵੀ ਦੱਸਣ ਦੇ ਪੈਸੇ ਮਿਲਦੇ ਵੀ ਅਸੀਂ ਮੂਤ ਪੀਂਦੇ ਆ। ਹੋਰ ਦੱਸੋ, ਮੂਤ ਪੀ ਕੇ ਕਿਹੜੀ ਬਿਮਾਰੀ ਸਹੀ ਹੁੰਦੀ ਸਾਨੂੰ ਦੱਸੋ। ਪਰ ਸਹੀ ਮਾਇਨੇ ਜ਼ੀਰੋ ਸਾਡੇ ਆਹ ਲੋਕ ਨੇ ਬਾਬਾ ਰਾਮਦੇਵ, ਆ ਮੂਤ ਪੀ ਕੇ ਸਹੀ ਨਹੀਂ ਹੋਇਆ, ਆਪਦਾ ਇਲਾਜ ਤਾਂ ਅਮਰੀਕਾ ਤੋਂ ਕਰਾ ਕੇ ਲਿਆ, ਠੀਕ ਆ, ਬਹੁਤ ਐਂਡ ਗੱਲ ਹੈ। ਜੇ ਮੂਤ ਪੀ ਕੇ ਸਹੀ ਹੁੰਦੇ ਤੇ ਆਪਦਾ ਇਲਾਜ ਨਾ ਕਰਾਉਂਦੇ, ਫਿਰ ਕਿਉਂ ਭੱਜਦੇ ਫਿਰਦੇ ਆ? ਕਾਹਤੋਂ ਲੋਕਡਾਊਨ ਲਾਉਂਦੇ ਫਿਰਦੇ ਆ? ਮੋਦੀ ਕਾਹਤੋਂ ਲਾਉਂਦਾ ਫਿਰਦਾ? ਮੂਤ ਪੀ ਲੈਣ, ਸਹੀ ਹੋ ਜਾਣ। ਬਿਲਕੁਲ ਸਹੀ ਗੱਲ ਹੈ ਕਿ ਫਿਰ ਕਰੋਨਾ ਕਰਕੇ ਲੋਕਡਾਊਨ ਕਿਉਂ ਲਾ ਰਹੇ ਹੋ? ਪਤੰਜਲੀ ਦਾ ਮੂਤ ਪੀ ਕੇ ਵੀ ਸਹੀ ਹੋ ਸਕਦੇ ਆ, ਪਰ ਸਹੀ ਮਾਇਨੇ ਜ਼ੀਰੋ ਸਾਡੇ ਇਹ ਨੇ, ਸੰਨੀ ਦਿਓਲ ਨੂੰ ਹੀਰੋ ਨਹੀਂ ਮੰਨਦੇ। ਔਰ ਇੱਕ ਚੀਜ਼ ਬਹੁਤ ਅਹਿਮ ਨਿਕਲ ਕੇ ਆਈ ਹੈ, ਜਿਹੜੇ ਹਰਿਆਣੇ ਵਾਲੇ ਵੀਰ ਨੇ ਕਿਹਾ ਸੀ ਕਿ ਪੰਜਾਬ ਸਾਡਾ ਵੱਡਾ ਭਰਾ ਹੈ, ਪੰਜਾਬ ਲਈ ਹਿੱਕ 'ਤੇ ਗੋਲੀ ਖਾਵਾਂਗੇ। ਪਰ ਮੈਂ ਫਿਰ ਇੱਕ ਚੀਜ਼ ਕਹਿਣਾ ਚਾਹੁੰਦਾ, ਜਿਨ੍ਹਾਂ ਦਾ ਜ਼ਮੀਰ ਹੱਲੇ ਵੀ ਨਹੀਂ ਜਾਗੀ, ਇਸ ਵੀਰ ਨੂੰ ਦੇਖ ਕੇ ਆਪਣੇ ਅੰਦਰ ਜਜ਼ਬਾ ਭਰ ਸਕਦੇ ਨੇ ਕਿ ਸਿਰਫ ਡਿਸੇਬਿਲਿਟੀ ਹੋਣਾ ਕੋਈ ਵੱਡੀ ਗੱਲ ਨਹੀਂ, ਲੇਕਿਨ ਡਿਸੇਬਿਲਿਟੀ ਦੇ ਅੰਦਰ ਵੀ ਇੱਕ ਅਬਿਲਿਟੀ ਹੁੰਦੀ ਆ। ਵੀਰ ਬਹੁਤ ਮਾਣ ਹੈ, ਬਹੁਤ ਸ਼ੁਕਰੀਆ। ਔਰ ਮੈਂ ਸਾਰੇ ਜਿਹੜੇ ਦੋਸਤ ਜੁੜੇ ਹੋਏ ਇਹਨਾਂ ਨੂੰ ਕਹਿਣਾ ਚਾਹਾਂਗਾ ਕਿ ਅਸੀਂ ਇੱਥੇ ਹੀ ਹਾਂ, ਤੁਸੀਂ ਆਪਣੇ ਸਵਾਲ ਭੇਜਦੇ ਰਹੋ, ਅਸੀਂ ਸਵਾਲ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਸਾਡੇ ਬਜ਼ੁਰਗ ਤਾਂ ਪਾਏ ਹੋਏ ਨੇ ਵਿੱਚ, ਤੁਸੀਂ ਦੇਖਿਓ ਨਾ, ਬਜ਼ੁਰਗ ਨੂੰ ਸ਼ਾਇਦ ਇਹ ਵੀ ਲੱਗਿਆ ਕਿ ਸ਼ਾਇਦ ਨੈਸ਼ਨਲ ਮੀਡੀਆ ਹੈ, ਪਰ ਨਹੀਂ, ਸਾਡੀ ਜ਼ਮੀਰ ਜ਼ਿੰਦਾ ਹੈ, ਅਸੀਂ ਪੰਜਾਬ ਲਈ ਕੰਮ ਕਰਨਾ ਚਾਹੁੰਦੇ ਹਾਂ। ਹੁਣ ਹਾਲ ਦੀ ਘੜੀ ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਦੀਪ ਡੀ ਆਰ ਜੀ ਨੂੰ ਦਿਓ ਇਜਾਜ਼ਤ, ਅਸੀਂ ਹਾਲੇ ਧਰਨੇ 'ਤੇ ਹੀ ਹਾਂ ਔਰ ਤੁਹਾਨੂੰ ਅਪਡੇਟਸ ਕਰਦੇ ਰਹਾਂਗੇ। ਸਤਿ ਸ਼੍ਰੀ ਅਕਾਲ।